पेड़ टूट गई, पेड़ टूट गई यार, नजर ना आती, नजर फटकी ने। गुड मॉर्निंग जी सारिआं नूं, ते मेरे वल्लों सत श्री अकाल जी सारिआं नूं, ते स्वागत है तुहाडे अज दे नवें ब्लॉग च। ते बाकी जिहड़ी मेरी भैण ने लिखिआ सी ना वी मम्मा नहीं हैगी वीरे, मैनूं बहुत याद आउंदी आ। सो भैणे, परमात्मा चंगे बंदिआं नूं अपने कोल छेती बुला लैंदा। सो कोई गल नहीं, जिथे भी मम्मा होणगे उह तुहानूं उपरों दुआवां दिंदे होणगे। जिवें मेरे मम्मा नहीं हैगे, मेरे दादी जी नहीं हैगे, ते मैनूं अज जिथे भी है उत्थे बैठ के भी मैं दुआवां दे रहे हैं, तो उन्होंने दुआवों के नाल कदे तत्ती वाह नहीं लगी मैनू। तो बाकी चलो आप करते हैं अज का ब्लॉग शुरू, तो तुम जुड़े रहो। तुम दिखाने चनो की कर रही है, पापा गए हुए बाहर, मैं भी हमने नहा धो के फ्रैश होया, तो चलो करते आप ब्लॉग शुरू। चनो मैडम बना रही है रोटी। हैलो किमें आ? हेलो फ्रेंड्स, खा हेलो फ्रेंड्स के ना प्यार जी नाल बोल दी है। इन्ना प्यार कितों लियानी है तू चन्ना? बेइज्जती है? हां तरीफ है। हे इज्जत है, तारीफ है। तेरी बेइज्जती मैं कर सकदा? कर सकदा, हां कर सकदा। कितने जाओ? आए कुकर धरिया होया, लाओ जी मेरे वीरे, कहने कुकर धरिया होया ते ओहो सीटियां मारदा। की धरिया होया? दाल। दाल ऐसे नालो मेरे ही धर दे दो चार। तानू मैं कहया सी भिंडियां लेके, तुसी नहीं लेके आए। भिंडियां मेरी फेवरेट सब्जी, दाल बनाई हुई है ना। केड़ी केड़ी दाल है? केड़ी दाल है? मूंगी। बोल पिया। दाल दाल मूंगी करली गूंगी। नहीं नहीं गूंगी नहीं, एक कहावत ही बनी है चलो, टेंशन ना ले, मैनू तू पसंद है। आ किहड़ा हासा है? फट जूगा। लो जी एक कुकर सिंह है, ते कल आपां खरबूजा लियांदा सी, तरबूज बीबी तरबूज कौर भी लियांदी है कल असी, ते उहनूं असी उहदा उद्घाटन करना है, अज असीं उहनूं कट्टणा है। उहदा कसूर इह है वी उह बाली मिठी है बीबी तरबूज कौर। तां कहिंदे ने मिठे बिना बणो कि दुनिया नाल खा जावे, ते इन्ने कौड़े बिना बणो कि थुक दवे। अरे बैलेंस रखो, रिश्ते ठीक है ठीक है ठीक है। रिश्ता वैसे चलो बंदा दोनों तरफ से निभावे था नहीं बधाए। दुनिया दुनिया का क्या, मैं हस्बैंड वाइफ के रिश्ते की गल। ओ मैं तो तुम्हें कुछ कहया ही नहीं, तू तो लड़न पे गई मेरे। ज्यादा चावल ना नहीं, ठीक है ना? आके भी खारिश हो गई। तू ऐ तू सांभ ले पहला, ये सीटियां मार रहा है, मैं कुट कट खाऊंगा। तेनू देख के मारदा मैं फड़ी मेरी घर वाली देख के सीटियां मारदा, सीटियां मारदा। हूँ मार के दिखा, फिर मार के दिखा। मारूगा चल फिर, एदा मतलब कि ओदा कसूर नहीं, कसूर तेरा है। मैं क्या चन्न जी सलाम कहने साडे वल वेख के भी हसया करो, असी भी तां थोड़ी ही गली च रहने आ। गबरू शेर है जी, गिर गया, चल गिर गया। कोई नहीं एप्पल दा ले दूंगा डैडी तन्नू। ਘਬਰ ਦੀ ਕਾਤੇ ਹੈ। ਅੱਛਾ ਪਰਨਾ ਮੰਨੋ ਮੰਨੋ, ਕੋਈ ਗੱਲ ਨਹੀਂ। ਹੈ ਤੇਰੇ ਕਹਿੰਦਾ ਮੈਨੂੰ ਪਰਨਾ ਬੰਨ ਲੈਣ ਦੋ, ਬੰਨ ਲੈ ਡੈਡੀ ਬੰਨ ਲੈ।
पहला दस के जा मेरी बुग्गी नी चल एक मिनट रुक जा दस के जा मेरा पहले दस के जा डैडी डैडी वो किना दी फोटो है मैनू क्या पता है बुद्ध जी है आटा डैडी तेनू किवें दा लग रहा तेरा रूम इन्ना पहला फिर कटते हो बाहर तेरा रूम इन्ना सोहना लग रहा तेनू किवें तू अपने रूम में चल किवें फोन कर थापी नू पई है चक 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 मैं जदी भज लेना यार तू मैनू एक गल का जवाब दे के जा उरी खड़ जा हुण एक मिनट उरी खड़ के जा तू पहला मैनू ऐ दस डैडी तैनू मेरे ते तरस नहीं आता बंदे ही प्रेस करदे जिहड़े चावल दे नहीं नहीं मैं कदों चावल मैं कदों चावल लिया मैं कदों चावल लिया हां जी यार क्या बोल कुछ मैं की बोलना भरावा सत श्री अकाल बुला दे डिस्क्रिप्शन नंबर दूंगा डैडी बाई दी प्रमोशन कर दे एक मिनट एक मिनट ओहदे बारे दस दे मिस्त्री दी प्रमोशन कर आपे करी जा ओ डैडी यार मन्ना कर ओ कह मिस्त्री क्या कहना देख ला मिस्त्री अह कह दे उरे कह कह भाई सारे ने टैला लवानी है ते लवाए करो ना ओ यार यार हट तू मूड च नहीं हैगा रे प्रमोशन भाई अपने पैसे वापस ले जा जा राजकुमार ने ना एक बारी गल तो सुन ले डैडी मेरी गल इग्नोर ना कर एक देश च ना दो राजकुमार रहिंदे सी एक मिनट मेरी गल तो सुन ला यार यार मैं तेनू कहानी सुना रहा हां मेरी भी सुन लो जी एक ना देश च राजकुमार रहिंदे सी डैडी हां वधिया सी एक बई तुसी भी सारे जने सुनियो एक देश च ना राजकुमार रहिंदे सी दो ठीक है दोनों दा ब्याह हो गया नहीं गलत यार गलत पूरी हो कहानी तो मेरी है यार डैडी जड़िया दो राणिया से ना फिर उन्होंने एक जड़ी राणी है ओ मेरे आ गई चौमल दी आ जा रसगुल्ले पए हैं चो खा ले मजाक नहीं पाए हैं डैडी ते खा ना मुंह मिठा कर हाँ देख चनो ले आई लो जी आज रसगुल्ले खा लो चनो तेन दस कुड़ी पसंद है या मुंडा पसंद है पहला खाता लुरी हूं दस हूं खा पी लिया चल इधर मुंह करके दस गले पूरी हो गल करनी सी तेरे वास्ते ना मैं हैलो खरबूजे की भैन तरबूज कौर लेके आया है पड़पोता चीकू सिंह लेके आया ਕਿਹੜੇ ਖਾਣਿਆਂ ਦਾ ਚੀਕੂ ਖਾਣਾ ਜਾਂ ਤਰਬੂਜ ਕੋਲ ਖਾਣੀ ਹੈ ਡੈਡੀ ਜੀ ਪਲੀਜ਼ ਇਧਰ ਕੋ ਮੂੰਹ ਕਰੋ ਚਲੋ ਹਮ ਆਪਕਾ ਨਾ ਇੰਟਰਵਿਊ ਕਰਨਾ ਚਾਹਤੇ ਹਾਂ ਆਪ ਬੈਠੀ ਇੰਟਰਵਿਊ ਤੇਰਾ ਹੋ ਜਾਣਾ ਨਿਪਰਾ ਹੋ ਜਾ ਕੁਰਸੀ ਤੇ ਬੈਠੀ ਹੈ ਸਰ ਆਪ ਇੱਕ ਮਿੰਟ ਬੈਠ ਤੋ ਜਾਈਏ ਸਰ ਮੈਂ ਚਲੋ
चलो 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 मैं दुखी हो गया ये चलो चलो सुन के हूँ क्लियर कर देना आप रुक जाओ मैं चल लिया डैडी मैं चल लिया एक बार कह दे चलो मैं कह दे एक बार चलो चल ਕਿੱਡੀ ਗੱਲ ਹੋ ਗਈ ਦੱਸ ਕਮਾਲ ਦੀ ਗੱਲ ਹੈ ਮੈਂ ਗਈ ਜਾਂਦਾ ਕਾਹਨੂੰ ਨਾ ਕੋਈ ਚੱਕਰ ਵਾਲੀ ਗੱਲ ਨਹੀਂ ਮੈਂ ਚੱਲਿਆ ਅੱਜ ਮੈਂ ਜਾ ਕੇ ਦਿਖਾਊਂ ਇਹਨਾਂ ਨੂੰ ਸਮਝਦੇ ਕਿਆ ਇਹ ਮੈਨੂੰ ਜਦੀ ਕਹੇ ਨੇ ਚਲੋ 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 ਇੱਕ ਮਿੰਟ ਪਰ ਮੈਂ ਜਾਊਂਗਾ ਕਿੱਥੇ ਯਾਰ ਇਹ ਤਾਂ ਮੈਂ ਕਦੇ ਸੋਚਿਆ ਹੀ ਨਹੀਂ ਫਿਰ ਆਪਾਂ ਕੈਂਸਲ ਕਰ ਦਿੰਦੇ ਹਾਂ ਜਾਣਾ ਕਿਉਂਕਿ ਘਰ ਵਰਗੀ ਐਸ਼ ਨਹੀਂ ਕਿਤੇ ਮਿਲਦੀ ਜਿੱਥੇ ਮਰਜ਼ੀ ਚਲੇ ਜਾਓ ਜੋ ਘਰੇ ਇੱਜ਼ਤ ਹੈ ਜੋ ਘਰੇ ਐਸ਼ ਹੈ ਉਹ ਕਿਤੇ ਨਹੀਂ ਹੈ ਚੱਲ ਬਈ ਚੰਨੀ ਵਰ ਘਰੇ ਹੀ ਚੱਲ ਭਰੂ ਦੇਸ਼ ਪੰਜਾਬ ਦਾ ਜਿਹਦੇ ਕਾਨਿਆਂ ਵਰਗੇ ਪੱਟ ਗੱਭਰੂ ਜੀ ਕਹਿੰਦੇ ਪੱਖਾ ਫਿੱਟ ਕਰ ਰਹੇ ਨੇ ਮੇਰੇ ਵੀਰੇ ਉਹ ਇਹ ਕਿਹੜੀ ਕੰਪਨੀ ਦਾ ਪੱਖਾ ਬਜਾਜ ਵਾਲਿਆਂ ਦਾ ਲੈ ਜੀ ਗੱਭਰੂ ਰੈਡੀ ਹੋ ਗਏ ਨੇ ਕਹਿੰਦੇ ਚਲੋ ਲਾ ਲਓ ਪੱਖਾ ਜੀ ਚਾਹ ਪੀ ਲਓ ਤੁਹਾਡੀ ਚਾਹ ਬਣ ਗਈ ਉੱਪਰ ਮਿਸਤਰੀ ਤੇਰਾ ਨਾਮ ਕਿਆ ਹੈ ਲਵਪ੍ਰੀਤ ਕੇ ਲਵਦੀਪ ਕੁੜੀਆਂ ਵਾਲੇ ਨਾਮ ਕਾਹਤੋਂ ਰੱਖਿਆ ਵਾ ਤੇਰਾ ਪਤਾ ਨਹੀਂ ਮਾਸੀ ਦੇ ਰੱਖਿਆ ਸੀਗਾ ਮੇਰਾ ਵੀ ਚੰਨੀ ਆ ਮੇਰਾ ਵੀ ਕੁੜੀਆਂ ਵਾਲਾ ਨਾਮ ਹੈ ਨਾ ਹਨਾ ਮਿਸਤਰੀ ਚੰਨੀ ਕਿਸੇ ਦੀ ਨਹੀਂ ਮੰਨਦਾ ਸਿਰਫ ਇੱਕ ਦੀ ਮੰਨਦਾ ਚੰਨੋ ਦੀ ਨਹੀਂ ਨਹੀਂ ਇਹੋ ਜਿਹੀ ਵੀ ਕੋਈ ਗੱਲ ਨਹੀਂ ਹੈਗੀ ਮੈਂ ਸਾਰਿਆਂ ਦੀ ਮੰਨਦਾ ਹਾਂ ਇਹ ਭੁਲੇਖਾ ਚੰਨੋ ਨੂੰ ਵੀ ਮੈਂ ਉਹਦੀ ਮੰਨਦਾ ਹਾਂ ਡੈਡੀ ਮੈਂ ਚੰਨੀ ਜਿਹਨੇ ਕਿਸੇ ਦੀ ਨਾ ਮੰਨੀ ਮੰਨਦਾ ਨਾ ਫਿਰ ਜਨਾਨੀ ਦਾ ਇਹ ਚੀਜ਼ ਫੜਫੜਿਆਂ ਦੀ ਮਨਾ ਦਿੰਦੀ ਬੜਾ ਵੈਸੇ ਮੈਂ ਲਾਇਆ ਹਿਸਾਬ ਵੀ ਉਰੇ ਆ ਡੈਡੀ ਇੱਕ ਮਿੰਟ ਚਲੋ ਮੈਨੂੰ ਉਹ ਲਾ ਦਿੰਦਾ ਕਿਆ ਪਿਆ ਪਾਊਡਰ ਜਿਹਾ ਫਲਾ ਲਾ ਮੈਨੂੰ ਪਾਊਡਰ ਨਹੀਂ ਹੁੰਦਾ ਡੈਡੀ ਉਹ ਵਾਈਟ ਸਮਿੰਟ ਹੁੰਦਾ ਅੰਗਰੇਜ਼ੀ ਦੇ ਵਿੱਚ ਕਹੋ ਵਾਈਟ ਸਮਿੰਟ ਉਹਦਾ ਨਾਮ ਹੈ ਵਾਈਟ ਸਮਿੰਟ ਇੰਗਲਿਸ਼ ਵਿੱਚ ਕਹਿ ਕੇ ਦੇਖੋ ਮੈਂ ਤੁਹਾਨੂੰ ਇੰਗਲਿਸ਼ ਕਰਨਾ ਇੱਕ ਮਿੰਟ ਵੇਟ ਕਰੋ ਦੇਖੋ ਡੈਡੀ ਜੇ ਕਿਸੇ ਨੂੰ ਪੁੱਛਣਾ ਹੂ ਆਰ ਯੂ ਮੈਨੂੰ ਕਹਿ ਹੂ ਆਰ ਯੂ ਨਹੀਂ ਨਹੀਂ ਡੋਕੇ ਦੋ ਤੁਹਾਡੇ ਕੋਲ ਡੋਕੋ ਹੈਗੇ ਦੋ ਡੋਕੇ ਡੈਡੀ ਲਿਆ ਦੋ ਡੋਕੇ ਇੰਗਲਿਸ਼ ਮਾਰ ਲਾ ਤੁਹਾਡੇ ਤਾਂ ਭਾਂਡੇ ਹੀ ਆ ਤੁਹਾਡੇ ਤਾਂ ਭਾਂਡੇ ਹੀ ਲਓ ਜੀ ਕਹਿੰਦੇ ਕਿੱਥੇ ਆ ਗਏ ਉੱਥੇ ਆ ਗਏ ਜਿੱਥੇ ਪਕੌੜੀਆਂ ਦੀ ਥਾਲੀ ਪਈ ਹੈ ਪਕੌੜੀਆਂ ਨਹੀਂ ਆ ਭੁਜੀਆ ਆ ਚਲੋ ਹੈ ਤਾਂ ਪਕੌੜੀ ਹੀ ਆ ਭੁਜੀਆ ਦੇ ਵੀ ਜਿਵੇਂ ਮਾਟੀ ਗਰੇ ਨਾ ਆਟਾ ਹੁੰਦਾ ਮਾਟੀ ਗਰੇ ਭੁਜੀਆ ਖੜ ਜਾ ਭਾਂਡੇ ਨੂੰ ਭੰਨੀ ਜਾ ਰਹੀ ਹੈ ਇਹ ਦੇਖੋ ਜੀ ਮਲਟੀਗ੍ਰੇਨ ਭੁਜੀਆ ਇਹਦੇ ਵਿੱਚ ਬਹੁਤ ਤਰ੍ਹਾਂ ਦਾ ਜਿਹੜਾ ਮਟੀਰੀਅਲ ਮਿਕਸ ਕੀਤਾ ਗਿਆ ਜਿਵੇਂ ਮੂੰਗਫਲੀ ਦਾ ਦਾਣਾ ਇਹਦੇ ਵਿੱਚ ਬਹੁਤ ਸਾਰੇ ਕੈਲਸ਼ੀਅਮ ਹੈ ਅਤੇ ਬਾਕੀ ਇਹ ਹੋ ਗਿਆ ਇਹ ਚੌਲਾਂ ਨੂੰ ਕੁੱਟ ਕੇ ਬਣਾਇਆ ਗਿਆ ਹੈ ਇਹਦੇ ਵਿੱਚ ਹਰੇ ਹਰੇ ਉਹ ਪਾਏ ਗਏ ਹੈ ਮੈਨੂੰ ਨਾਮ ਨਹੀਂ ਪਤਾ ਅਤੇ ਬਾਕੀ ਪਾਪੜੀ ਹਾਂ ਮਟਰ ਬਣਾਏ ਹੋਏ ਆ ਅਤੇ ਬਾਕੀ ਇਹਦੇ ਵਿੱਚ ਚਿੱਟੀਆਂ ਪਕੌੜੀਆਂ ਵੀ ਨੇ ਮਤਲਬ ਕਿ ਹਰ ਤਰ੍ਹਾਂ ਦਾ ਇਹਦੇ ਵਿੱਚ ਦੇਖਣ ਨੂੰ ਮਿਲੂਗਾ ਤੁਹਾਨੂੰ ਬਾਕੀ ਛੱਡੋ ਖਾਓ ਪੀਓ ਐਸ਼ ਕਰੋ ਮਿੱਤਰ ਦਿਲ ਪਰ ਕਿਸੇ ਦਾ ਦਿਖਾਇਓ ਨਾ ਹਾਏ ਬਾਈ ਚਾਹ ਪੀ ਲਓ ਮਿੱਤਰੋ ਕਿਹੜੀ ਚਾਹ ਹੈ ਇਸ਼ਕ ਵਾਲੀ ਤੜਕਾ ਲੱਗ ਰਿਹਾ ਕਹਿੰਦੇ ਦਾਲ ਨੂੰ ਲਓ ਜੀ ਕਹਿੰਦੇ ਉੱਬਲਦੇ ਤੇਲ ਵਿੱਚ ਪਿਆਜ਼ ਕੋਰ ਦੇ ਨਾਲ ਟਮਾਟਰ ਦੇ ਵੀ ਪਾਈ ਜਾ ਰਹੀ ਹੈ ਉਹਦੀ ਭੈਣ ਅਤੇ ਨਾਲ ਮਸਾਲੇ ਵੀ ਪਾਏ ਜਾ ਰਹੇ ਨੇ ਕਹਿੰਦੇ ਜੇ ਕਿਸੇ ਨੇ ਬਣਵਾਉਣਾ ਹੋਵੇ ਤਾਂ ਜ਼ਰੂਰ ਸੰਪਰਕ ਕਰਿਓ ਮਤਲਬ ਕਿ ਇਹ ਡਿਜ਼ਾਇਨ ਹੈ ਜਿਹੜਾ ਇਹ ਉੱਥੋਂ ਆਇਆ ਵਾ ਜਰਮਨੀ ਤੋਂ ਕਿੰਨੇ ਕੁ ਪੈਸੇ ਲੈਂਦੇ ਹੋ ਸਰ ਸਰ ਜੀ ਕਿੰਨੇ ਪੈਸੇ ਲੈਂਦੇ ਮੈਂ ਥੱਪੜ ਮਾਰਨ ਲੱਗਾ ਇੱਕ ਤਾਂ ਇਹਦੀ ਫ੍ਰੀ 'ਚ ਪ੍ਰਮੋਸ਼ਨ ਕਰੋ ਮਿਸਤਰੀ ਖਰਾਬ ਕਰਾ ਲੈਣੀ ਦੇਖ ਤਾਂ ਸਹੀ ਮਿਸਤਰੀ
ਸਾਉਂਡ ਦੇ ਐਕਸਪੈਰੀਮੈਂਟ ਕਰ ਰਿਹਾ ਐਕਸਪੈਰੀਮੈਂਟ ਤਕੜਾ ਐਕਸਪੈਰੀਮੈਂਟ ਕਰ ਰਿਹਾ ਕਹਿੰਦੇ ਇਹ ਤੇਲਾ ਇਕੱਠੇ ਨਹੀਂ ਹੋਊਗਾ ਡੈਡੀ ਕਿਆ ਫਾਇਦਾ ਇਹਦਾ ਯਾਰ ਕਿਆ ਕਰੇਗਾ ਇਹਨੂੰ ਭੇਜਣਾ ਬਾਹਰਲੇ ਮੁਲਕ ਕਿਹੜੀ ਕੰਟਰੀ ਮੈਂ ਭੇਜਣੇ ਡੈਡੀ ਇਹ ਮਿਸਤਰੀ ਦਾ ਸ਼ਾਮ ਨੂੰ ਪਲਾਸਟਰ ਕਰਨ ਸ਼ਾਮ ਨੂੰ ਝੜ ਜਾਂਦਾ ਆ ਕੇ ਝੜ ਜੂਗੀ ਜੇ ਟੇਕੀ ਤਾਂ ਕਿਤੇ ਨੀ ਜਾਂਦੀ ਬਣਾਇਆ ਕਿਆ ਹੈ ਮੈਨੂੰ ਸਮਝ ਨਹੀਂ ਆ ਰਹੀ ਆ ਕਰਨ ਜੇ ਖੜੇ ਕਰਤੇ ਤੇ ਮਨ ਕਰੀ ਜਾਣ ਦੇ ਤੂੰ ਫਿਰ ਤੇ ਤੂੰ ਤੂੰ ਨਾ ਛੇੜ ਲੈ ਡੋਕੇ ਦੇ ਮੈਨੂੰ ਠੀਕ ਹੈ ਜੀ ਮੇਰੀ ਆਈ ਡੀ 'ਤੇ ਤੁਸੀਂ ਡੀ ਐੱਮ ਕਰ ਸਕਦੇ ਹੋ ਚੰਨੀ ਸਾਫ ਜੀਰੋ ਮੇਰੀ ਇੰਸਟਾ ਆਈ ਡੀ ਹੈ ਅਤੇ ਇਹ ਬਣਵਾਉਣ ਲਈ ਪਰ ਇਹ ਆ ਵੀ ਇਹਦਾ ਮਟੀਰੀਅਲ ਤੁਹਾਨੂੰ ਦੱਸ ਦੇਣਾ ਪਹਿਲਾਂ ਹੀ ਮੰਗਾ ਕੇ ਰੱਖਿਓ ਇੱਕ ਕਹਿਣ ਦਾ ਮਤਲਬ ਕਿ ਇੱਕ ਦਾਰੂ ਦੀ ਬੋਤਲ ਮੰਗਾ ਕੇ ਰੱਖੋ ਬਸ ਉਸ ਤੋਂ ਬਾਅਦ ਇਹ ਤੁਹਾਡਾ ਫ੍ਰੀ 'ਚ ਬਣਾ ਦੇਣਗੇ ਡੈਡੀ ਤੁਸੀਂ ਦੱਸੋ ਭਰੀ ਹੋਈ ਜਾਂ ਖਾਲੀ ਕੰਮ ਖਰਾਬ ਨਾ ਕਰਦੀ ਇੱਕ ਤਾਂ ਮੈਂ ਇਹਦੀ ਪ੍ਰਮੋਸ਼ਨ ਕਰ ਰਿਹਾ ਫ੍ਰੀ 'ਚ 100 ਰੁਪਇਆ ਦੇ ਬਾਈ ਮੈਂ ਜਿੰਨੀ ਕੁ ਪ੍ਰਮੋਸ਼ਨ ਕਰੀ ਤੇਰੀ ਚੱਲ ਠੀਕ ਹੈ ਚਲੋ ਬਾਈ ਇੱਕ ਵਾਰ ਦੁਬਾਰਾ ਦੇਖ ਲਓ ਜਗਾਡਮੈਂਟ ਇਹਦਾ ਨਾਮ ਕਿਆ ਰੱਖਿਆ ਇਹਦਾ ਯਾਰ ਪਹਿਲਾਂ ਮੈਨੂੰ ਬਾਲ ਕੇ ਦੇਖਣ ਦੇ ਚੱਲ ਕੀ ਚੱਲ ਇਹ ਪ੍ਰੋਜੈਕਟ ਦਾ ਨਾਮ ਕਿਆ ਹੈ ਡੈਡੀ ਜੀ ਨਹੀਂ ਤਾਂ ਬੇਕਾਰ ਹੋ ਜਾਣਾ ਪਰ ਹੋ ਜਾ ਹਲੇ ਫੜ ਵੀ ਤੈਨੂੰ ਵੀ ਫੜ ਵੀ ਮੈਨੂੰ ਵੀ ਫੜ ਵੀ ਲਓ ਜੀ ਇਹ ਚਲਾ ਕੇ ਦਿਖਾਇਆ ਜਾਊਗਾ ਹੁਣ ਤੁਹਾਨੂੰ ਕਿਆ ਬਾਤ ਹੈ ਕਹਿੰਦੇ ਗੱਭਰੂ ਨੇ ਨਜ਼ਾਰਾ ਲਿਆਣ ਤਿਆ ਮੇਰੇ ਵੀਰਿਓ ਲਓ ਬਾਹਰੋਂ ਦਿਖਾਉਂਦੇ ਹਾਂ ਲਓ ਜੀ ਕਹਿੰਦੇ ਫੇਲ ਹੋ ਗਿਆ ਐਕਸਪੈਰੀਮੈਂਟ ਕੋਚ ਸਾਹਿਬ ਆਥੂ ਕੋਚ ਸਾਹਿਬ ਹੁਣ ਆਪ ਆਣ ਕੇ ਅੱਗੇ ਕਹਿੰਦਾ ਲਓ ਜੀ ਐਕਸਪੈਰੀਮੈਂਟ ਜਿਹੜਾ ਡੈਡੀ ਨੇ ਕੀਤਾ ਸੀ ਉਹ ਹੋ ਗਿਆ ਫੇਲ ਸੋ ਤੁਹਾਡੇ ਪੈਸੇ ਬਚ ਕੇ ਇਹ ਮਿਸਤਰੀ ਕਿਸੇ ਕੰਮ ਦੇ ਨਹੀਂ ਹੈਗੇ ਕਰਦਾ ਮੈਂ ਕਹਿੰਦਾ ਹੁਣ ਹੋਰ ਜੁਗਾੜ ਲਾਉਣ ਲੱਗੇ ਨੇ ਹੁਣ ਹੋਰ ਐਕਸਪੀਰੀਅੰਸ ਟੰਗਣੀਆਂ ਜੁਗਾੜ ਲਾਉਣੇਗੇ ਡੈਡੀ ਅੱਧੀ ਚੱਲ ਤਾਂ ਰਹੀ ਨਹੀਂ ਲੜੀ ਅੱਧੀ ਖਰਾਬ ਆ ਲੜੀ ਹਾਂਜੀ ਬਾਈ ਇਹਦੇ ਕਿੰਨੇ ਪੈਸੇ ਲੈਣੇ ਜੇ ਮੈਨੂੰ ਬਣਾ ਕੇ ਦਊਗਾ 25 ਲੱਖ ਡੈਡੀ ਜੀਰੋਆਂ ਕਿੰਨੀਆਂ ਹੁੰਦੀਆਂ 25 ਲੱਖ 'ਚ 50 ਜੀਰੋ ਠੀਕ 250 ਰੁਪਏ ਮੰਗਦਾ ਮਤਲਬ ਡੈਡੀ ਵੈਸੇ ਡੈਡੀ ਇਹ ਤੂੰ ਬਹੁਤ ਘੈਂਟ ਚੀਜ਼ ਬਣਾਈ ਹੈ ਮੈਨੂੰ ਬਹੁਤ ਪਸੰਦ ਆਇਆ ਜਿਗਾੜ ਪਰ ਆਹ ਤਾਰ ਜੀ ਬੰਨ ਗਿਆ ਜਲੂਸ ਨਾ ਕੱਢ ਉਹ ਤਾਂ ਬੰਨਣੀ ਆ ਉਹ ਰਹਿਣ ਦੇ ਉਹਦੇ ਉੱਪਰ ਰੱਖ ਦੇ ਉਹ ਜਿਹੜਾ ਗੋ ਪਿਆ ਏ ਲੈ ਗਿਰ ਗਈ ਸਾਡੇ ਸਿਰ ਪੰਨ ਤੋਂ ਕੀ ਨਹੀਂ ਗਿਰਦੀ ਉੱਪਰ ਲੈਣੇ ਮੈਂ ਲਾਣੀ ਆਪਣੇ ਕਮਰੇ 'ਚ ਡੈਡੀ ਜਲੂਸ ਨਿਕਲੂਗਾ ਨਿਕਲ ਜਾਣ ਦੇ ਅੱਗੇ ਕਿਹੜਾ ਆਪਣੇ ਟਾਲੇ ਲੜਕੇ ਠੀਕ ਹੈ ਫਿਰ ਕਰੀ ਜਾ ਆਪਣਾ ਜੋ ਮਰਜ਼ੀ ਤੂੰ ਇੰਨਾ ਮਾਣ ਦਿੱਤਾ ਘਰੇ ਮਿਲਣਾ ਦਿਲੋ ਥੈਂਕ ਯੂ ਅਤੇ ਬਾਕੀ ਆਪਣਾ ਭਰਾ ਇਹਦੀ ਆਪਣੇ ਘੈਂਟ ਭਰਾ ਨੇ ਦਿਲੋਂ ਖੁਸ਼ੀ ਹੋਈ ਅੱਜ ਵੀ ਭਰਾ ਆਪਾਂ ਨੂੰ ਸਪੈਸ਼ਲੀ ਟਾਈਮ ਕੱਢ ਕੇ ਮਿਲਣ ਆਏ ਨੇ ਆਪ ਤਾਂ ਕੀਮਤੀ ਟਾਈਮ ਕੱਢ ਕੇ ਸਾਡੇ ਦਰਿਆਮ ਪਹੁੰਚੇ ਨੇ ਦਰਮਿਆਨ ਬਾਕੀ ਜਿਹੜੇ ਬਾਈ ਦੇ ਬਲੌਗ ਦੇਖਦੇ ਨੇ ਸਾਰੇ ਭਰਾ ਬਾਕੀ ਥੱਲੇ ਜਾ ਕੇ ਬਲੌਗ ਵੀ ਦੇਖ ਆਏ ਉਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਮਿਲੂੰਗਾ ਸਪੈਸ਼ਲ ਟਾਈਮ ਕੱਢ ਕੇ ਤੇਰੇ ਲਈ ਸਪੈਸ਼ਲ ਯਾਰ ਤੂੰ ਤਾਂ ਜਾਣ ਆਪਣੀ ਯਾਰ ਤੇਰੇ ਲਈ ਤਾਂ ਟਾਈਮ ਹੀ ਟਾਈਮ ਹੈ ਨਹੀਂ ਨਹੀਂ ਸਾਰੇ ਬਹੁਤ ਪਿਆਰ ਕਰਦੇ ਨੇ ਸਾਡੀ ਫੈਮਿਲੀ ਇੱਕ ਸਾਹਿਬ ਦੀ ਯੂਟਿਊਬ 'ਤੇ ਬਹੁਤ ਸਪੋਰਟ ਕਰਦੇ ਨੇ ਗੱਲ ਹੋਰ ਆਪਣੀ ਸਿਸਟਰ ਆ ਸਿੱਧੂ ਬਲੌਗਸ 92 ਉਹਨਾਂ ਦੀ ਯੂਟਿਊਬ ਦੀ ਆਈ ਡੀ ਆ ਸਾਰੇ ਜਣੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਨਾਲੇ ਬਲੌਗ ਜ਼ਰੂਰ ਦੇਖਿਓ ਉਹਨਾਂ ਦੇ ਪਿੰਡ 'ਚ ਰਹਿੰਦੇ ਆ ਦੀਦੀ ਹੋਣੀ ਅਤੇ ਸਮਝ ਲਓ ਵੀ ਆਲੇ ਦੁਆਲੇ ਦੀਆਂ ਨਾ ਘੈਂਟ ਘੈਂਟ ਲੋਕੇਸ਼ਨਾਂ ਦੇ ਬਲੌਗਸ ਬਣਾਉਂਦੇ ਆ ਤੁਸੀਂ ਆ ਕੇ ਸਾਰੇ ਜਣੇ ਜਾ ਕੇ ਜ਼ਰੂਰ ਦੇਖਿਓ ਸਾਡੇ ਵਰਗੇ ਫਨੀ ਬਲੌਗ ਹੁੰਦੇ ਆ ਉਹਨਾਂ ਦੇ ਵੀ ਕਹਿੰਦੇ ਨਹੀਂ ਪੇਂਡੂ ਮੱਤ ਜਮਾਂ ਹੀ ਹੱਥ ਬਹੁਤ ਸੋਹਣੇ ਬਲੌਗ ਬਣਾਉਂਦੇ ਆ ਤੁਸੀਂ ਸਾਰੇ ਜਣੇ ਜਾ ਕੇ ਜ਼ਰੂਰ ਦੇਖਿਓ ਨਾਲੇ ਸ਼ੇਅਰ ਕਰਿਓ ਉਹਨਾਂ ਦੇ ਬਲੌਗਸ ਨੂੰ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਠੀਕ ਹੈ ਜੀ ਸਿੱਧੂ ਮੈਂ ਉਹਨਾਂ ਦਾ ਡਿਸਕ੍ਰਿਪਸ਼ਨ 'ਚ ਲਿੰਕ ਪਾਊਂਗਾ ਉੱਥੇ ਜਾ ਕੇ ਤੁਸੀਂ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ